गंदा पानी पीन नाल विगड़ी बच्चियां दी सेहत, उल्टियां कर कर बेहाल होए बच्चे, निजी हस्पताल च करवाया दाखल। इस स्कूल दे विच 10 तो 12 बच्चियां दी हालत विगड़ गई है क्योंकि इन्हां ने गंदा पानी पीता है। हालांकि इन्हां बच्चियां दे वल्लों स्कूल दे विच पई वाटर कूलर तो ही पानी पीता गया सी, पर बच्चियां दा कहना सी कि ओ जिन्नी वार भी पानी पीण गए पानी दे विचों गंदी बदबू आ रही सी, पर बच्चियां ने इस पासे ध्यान नहीं दिता अते पूरा दिन इसे वाटर कूलर दा पानी पींदे रहे। जदों एक बच्चे दी सेहत विगड़ी अते ओ उल्टी करन दे लई वाशरूम च जांदा तां देखदा कि पहला ही कई बच्चे उत्थे सेहत खराब करके बैठे हुए ने, उल्टियां कर रहे ने। फिर यह मामला प्रिंसीपल दे ध्यान च लियांदा गया तां प्रिंसीपल ने जदों वाटर कूलर चेक किया तां उहदे विच मरिया होया चूहा एक जिंदा छिपकली घूम रही सी। यही पानी सारा दिन बच्चे पींदे रहे जिस करके उन्हां दी सेहत विगड़ी अते ओह हस्पताल दे विच जेरे इलाज ने। बच्चों के मापिया नूं भी तलाह की गई है तो भी हस्पताल दे विच पहुंचे हुए ने, पर इत्थे वड्डी लापरवाही दे इल्जाम स्कूल प्रशासन ते लग रहे ने। इस तों पहलां संगरूर दे विच वी अजिहा ही मामला सामने आया सी कि खराब भोजन खाण दे कारण कई बच्चे 40 दे करीब बच्चे सन जिन्हां दी सेहत विगड़ी सी, तां हुण इह मामला सामने आया कि इत्थे इक निजी स्कूल दे विच गंदा पानी पीण दे नाल 10 तों 12 बच्चियां दी हालत खराब हुई है। इस कदर खराब हुई है कि बच्चे उल्टियां कर करके बेहाल हो गए, मापे हस्पताल दे विच पहुंचे हुए ने, स्कूल प्रशासन ते वड्डे इल्जाम लग रहे ने लापरवाही दे। गंदा पानी बच्चों नूं दिता जा रहा सी पीण दे लई जिस दे विच चूहा मरिया होया सी, छिपकली जिंदा घूम रही सी। सो इत्थे लापरवाही है कि आखिर वाटर कूलर दे विच चीजां आ किदां गईआं, आखिर क्यों इस वाटर कूलर का ध्यान नहीं रखा गया जिथों बच्चे पानी पीते ने। सो सेहत खराब होने के कारण सारे बच्चे हस्पताल जेरे इलाज ने, ते मापियां दे वल्लों इत्थे इंसाफ की मांग की जा रही है। इत्थे भी दस दिए कि यह स्कूल जलंधर का एक सेंट जूड्स कॉन्वेंट स्कूल है जिस दे विच सारा मामला सामने आया है कि 10 तो 12 बच्चे ने जो गंदा पानी पीने के कारण बीमार हुए ने। हालत इस कदर खराब है कि हस्पताल दे विचों जेरे इलाज ने, एक एक बच्चे ने खुद दस्या है कि स्कूल दे विच की कुछ हो रहा है ते किस तरह उन्हां नूं गंदा पानी दिता जा रहा पीने लई। ਜੇ ਅਸੀਂ ਥੋੜਾ ਇਧਰ ਚਲੋ ਪੀ ਲਿਆ, ਮੈਂ ਕਿਹਾ ਉਹਦਾ ਚਲੋ ਥੋੜਾ ਪੁਰਾਣਾ ਵਾ ਸਮੈਲ ਹੁੰਦੀ ਹੈ ਨਹੀਂ, ਠੀਕ ਹੈ, ਤੇ ਫਿਰ ਨਾ ਉਸ ਤੋਂ ਬਾਅਦ ਮੈਂ ਚਲ ਗਿਆ ਕਲਾਸ ਵਿੱਚ ਭਰ ਕੇ ਬੋਤਲ। ਅੱਛਾ, ਤੇ ਉਸ ਤੋਂ ਬਾਅਦ ਨਾ ਮੇਰਾ ਪੇਟ ਦੁਖਣ ਲੱਗ ਗਿਆ। ਮੈਂ ਕਿਹਾ ਚਲੋ ਉਦੋਂ ਦੁਖਦਾ ਨਾ, ਦਸ ਚਿਪਸ ਵਗੈਰਾ ਖਾਦੇ ਸੀ, ਮੈਂ ਚਲੋ ਉਦੋਂ ਦੁਖਦਾ ਹੋਣਾ। ਉਸ ਤੋਂ ਬਾਅਦ ਨਾ ਫਿਰ 7th ਪੀਰੀਅਡ ਨਾ ਲਾਸਟ ਜਦੋਂ ਬੈਲ ਵਜ ਲੱਗੀ ਸੀ, ਮੈਂ ਵਾਸ਼ਰੂਮ ਆਇਆ, ਮੈਂ ਵਾਸ਼ਰੂਮ ਕਰਨ ਗਿਆ ਪੇਟ ਦੁਖਦਾ ਪਿਆ। ਉੱਥੇ ਨਾ ਬੱਚੇ ਕਾਫੀ ਜ਼ਿਆਦਾ ਨਾ, ਕਈ ਬੱਚੇ ਉਲਟੀਆਂ ਕਰਦੇ ਪਏ ਸੀਗੇ, ਉਹਨਾਂ ਨੂੰ ਦੇਖ ਕੇ ਨਾ ਮੈਨੂੰ ਵੀ ਹੋਰ ਤਰ੍ਹਾਂ ਹੋਣ ਲੱਗ ਗਿਆ ਤੇ ਉਲਟੀ ਮੈਂ ਵੀ ਕਰਨ ਲੱਗ ਗਿਆ। ਫਿਰ ਮੈਨੂੰ ਕਿਤੇ ਨਾ ਫਿਰ ਮੈਂ ਉਲਟੀ ਕੀਤੀ, ਥੋੜ੍ਹਾ ਥੋੜ੍ਹਾ ਬਲੱਡ ਵੀ ਨਿਕਲਿਆ ਵਿੱਚੋਂ। ਅੱਛਾ, ਤੇ ਫਿਰ ਕੀ ਕਹਿੰਦੇ ਆ ਜਿਹੜਾ ਵਾਟਰ ਕੂਲਰ ਸੀ ਨਾ ਉਹ 'ਚ ਇੱਕ ਛਿਪਕਲੀ ਤੇ ਇੱਕ ਨਾ ਮਰਿਆ ਸੀ ਚੂਹਾ। ਅੱਛਾ, ਤੇ ਇੱਕ ਛਿਪਕਲੀ ਜਿੰਦਾ ਘੁੰਮਦੀ ਵੀ ਸੀ ਅੰਦਰ। ਮੈਨੂੰ ਜੀ ਹੁਣੇ ਫੋਨ ਗਿਆ ਸੀ ਵੀ ਬੱਚਿਆਂ ਨੇ ਗੰਦਾ ਪਾਣੀ ਪੀ ਲਿਆ ਤੇ ਉਹਦੇ ਨਾਲ ਇਹ ਬਿਮਾਰ ਹੋਏ ਆ। ਕਿਹੜੇ ਸਕੂਲ ਦੇ ਆ? ਇਸ ਸੈਂਟ ਜੂਡ ਕਾਨਵੈਂਟ ਸਕੂਲ। ਤੇ ਪਹਿਲਾਂ ਵੀ ਕੋਈ ਪ੍ਰੋਬਲਮ ਆਈ ਇਸ ਤਰ੍ਹਾਂ ਦੀ? ਪਹਿਲਾਂ ਤਾਂ ਚਲੋ ਪਾਣੀ ਦੀ ਤਾਂ ਨਹੀਂ ਆਈ, ਥੋੜ੍ਹਾ ਇਹਨਾਂ ਦਾ ਜਿਹੜਾ ਇਹਨਾਂ ਦਾ ਐਡਮਿਨਿਸਟ੍ਰੇਸ਼ਨ ਦਾ ਬੱਚਿਆਂ ਪ੍ਰਤੀ ਜਿਹੜਾ ਬਿਹੇਵੀਅਰ ਆ ਉਹ ਫਰੈਂਡਲੀ ਨਹੀਂ ਹੈਗਾ। ਇੱਕ ਤਾਂ ਇਹ ਬੱਚੇ ਬਾਥਰੂਮ ਗਏ, ਇਹਨਾਂ ਨੂੰ ਉੱਥੇ ਪੇਸ਼ ਕਰ ਲਿਆ ਅਤੇ ਕਾਫੀ ਟਾਈਮ ਉੱਥੇ ਰੱਖਿਆ, ਇਹਨਾਂ ਦੀ ਬੱਸ ਵੀ ਲੰਘ ਗਈ, ਮੁੜ ਕੇ ਇਹਨਾਂ ਛੱਡਣ ਦਾ ਵੀ ਕੋਈ ਪ੍ਰਬੰਧ ਨਹੀਂ। ਇਸ ਕਰਕੇ ਬਹੁਤ ਲਾਪਰਵਾਹ ਆ ਇਹਨਾਂ ਦਾ ਪ੍ਰਸ਼ਾਸਨ ਜਿਹੜਾ ਹੈ। ਸਰ ਅਸੀਂ ਪਾਣੀ ਪੀਣ ਗਏ ਹਾਂ ਫਿਲਟਰ ਦੇ ਵਿੱਚ ਅਤੇ ਉਹ ਪਾਣੀ ਪੀਤਾ ਅਤੇ ਸਮੈਲ ਜੀ ਆਈ, ਅਸੀਂ ਕਿਹਾ ਹੁੰਦੇ ਸਾਨੂੰ ਲੱਗਾ, ਫਿਰ ਅਸੀਂ ਫਿਰ ਪੀਤਾ ਬੋਤਲ, ਜਦੋਂ ਖੁੱਲ੍ਹ ਗਈ ਬੋਤਲ ਭਰ ਕੇ ਲਈ ਉਹਦੇ ਬਹੁਤ ਜ਼ਿਆਦਾ ਸਮੈਲ ਆਈ ਅਤੇ ਫੀਲ ਹੋਇਆ, ਫਿਰ ਚੂਹੇ ਮਰਨ ਦਿਨ ਦਾ ਸਮੈਲ ਆਉਂਦੀ ਵੀ ਕੁਛ ਨਾ ਕੁਛ ਹੈਗਾ। ਫਿਰ ਅਸੀਂ ਪ੍ਰਿੰਸੀਪਲ ਤੋਂ ਗਏ, ਉਹ ਜ਼ਿਆਦਾ ਹਾਲਤ ਖਰਾਬ ਹੋ ਗਈ ਸਮੈਲ ਨਾਲ, ਉਲਟੀਆਂ ਵਗੈਰਾ ਆਉਣ ਲੱਗ ਗਈਆਂ ਸੀ। ਦੋ ਇੱਕ ਵਾਰੀ ਉਲਟੀ ਕਰਕੇ ਫਿਰ ਸਿਸਟਰ ਕੋਲ ਗਏ, ਔਫਿਸ ਵਿੱਚ ਗਏ, ਉਹਨਾਂ ਨੂੰ ਕਿਹਾ, ਉਹਨਾਂ ਨੇ ਫਿਰ ਚੈੱਕ ਕਰਾਇਆ, ਵਿੱਚ ਚੂਹਾ ਮਰਿਆ ਹੋਇਆ ਛਿਪਕਲੀ ਹੁੰਦਾ ਜਿੰਦੀ ਘੁੰਮਦੀ ਪਈ ਫਿਲਟਰ ਦੇ ਵਿੱਚ, ਨੋਰਮਲ ਟੈਪਸ ਵਿੱਚ ਨਹੀਂ। ਉਸ ਤੋਂ ਬਾਅਦ ਫਿਰ ਉਹਨਾਂ ਇੱਧਰ ਫਿਰ ਸਾਰਿਆਂ ਨੂੰ ਬਹੁਤ ਜ਼ਿਆਦਾ ਉਲਟੀਆਂ ਆਉਣ ਲੱਗ ਗਈਆਂ, ਫਿਰ ਸਾਰੇ ਕਈ ਬੱਚੇ ਰੋਣ ਲੱਗ ਗਏ, ਫਿਰ ਸਾਨੂੰ ਇੱਥੇ ਲੈ ਕੇ ਆਏ ਹੋਸਪਿਟਲ। ਪ੍ਰੋਬਲਮ ਸਰ ਉੱਦੀ ਤਾਂ ਜਿੱਦਾਂ ਕਿ ਬੱਚੇ ਗਏ ਸੀ ਬਾਹਰ ਪਾਣੀ ਪੀਣ ਵਾਸਤੇ, ਤਾਂ ਪਾਣੀ ਜਦ ਪੀ ਕੇ ਆਏ ਤਾਂ ਉਸ ਵੇਲੇ ਤਾਂ ਇਹਨਾਂ ਨੂੰ ਕੁਛ ਲੱਗਿਆ ਨਹੀਂ, ਪਾਣੀ ਵੀ ਮਤਲਬ ਠੀਕ ਸੀ, ਤਾਂ ਜਦ ਇਹਨਾਂ ਨੂੰ ਬੋਟਲ ਵਿੱਚ ਭਰ ਕੇ ਲੈ ਕੇ ਆਏ ਹੋਣੇ ਆ ਨਾ ਮੇਰੇ ਹਿਸਾਬ ਨਾਲ, ਤਾਂ ਕਲਾਸ 'ਚ ਜਦ ਪੀਣ ਲੱਗ ਗਏ ਸੀ ਤਾਂ ਉਸ ਵੇਲੇ ਇਹਨਾਂ ਨੂੰ ਥੋੜ੍ਹੀ ਜਿਹੀ ਮਹਿਸੂਸ ਹੋਇਆ। ਪਰ ਬੱਚਿਆਂ ਵੱਲੋਂ ਕਿਹਾ ਜਾ ਰਿਹਾ ਕਿ ਜਿਵੇਂ ਕਿ ਛਿਪਕਲੀ ਵਗੈਰਾ ਜਿਹੜੀ ਹੈਗੀ ਆ ਪਾਣੀ ਦੇ ਵਿੱਚ ਸੀਗੀ, ਇਸ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਬੌਂਡਿੰਗ ਵਗੈਰਾ ਹੋਣੀਆਂ ਸ਼ੁਰੂ ਹੋ ਗਈਆਂ। ਇੱਦਾਂ ਹੈ ਜੀ ਕਿ
ਬੱਚਾ ਆਪ ਹੀ ਗਿਆ ਹੋਇਆ ਸੀ ਪ੍ਰਿੰਸੀਪਲ ਸਾਹਿਬਾਨ ਦੇ ਨਾਲ ਇਕੱਠੇ ਗਏ ਸੀ ਉਹਨਾਂ ਨੇ ਆਪ ਹੀ ਦੇਖਿਆ ਉੱਥੇ ਜਾ ਕੇ ਤਾਂ ਇਹਨੇ ਦੇਖਿਆ ਪ੍ਰਿੰਸੀਪਲ ਮੈਡਮ ਹੋਣੀ ਸੀਗੇ ਤਾਂ ਤਿੰਨ ਚਾਰ ਹੋਰ ਬੱਚੇ ਸੀਗੇ ਤਾਂ ਇਹੀ ਦੱਸ ਸਕਦੇ ਹਾਂ ਆਪਾਂ ਤਾਂ ਉੱਥੇ ਜਾ ਕੇ ਦੇਖਿਆ ਕਿੰਨੇ ਟੋਟਲ ਬੱਚੇ ਹੈਗੇ ਆ ਟੋਟਲ ਸਰ ਇੱਥੇ 12 ਐਡਮਿਟ ਆ ਇਸ ਵੇਲੇ ਓਕੇ ਮਤਲਬ ਜ਼ਿਆਦਾ ਉਹਨਾਂ ਨਹੀਂ ਹੈਗਾ ਪੇਟ 'ਚ ਇਹਨਾਂ ਨੂੰ ਥੋੜ੍ਹਾ ਦਰਜੀ ਚੱਕਣ ਜੀ ਅਤੇ ਇਹਦੀ ਇਨਕੁਆਇਰੀ ਕੀਤੀ ਜਾਵੇਗੀ ਕੋਈ ਬਿਲਕੁਲ